Hello friends, we are again back at Akal Sai Education Center from Jalandhar branch. So as friends, we have already covered the topics of noun and pronoun. So we would like to start with adjectives. So let's start with adjective. इनु पंजाबी में जब आप विशेषण कहने हैं, the definition is here. An adjective is a word which adds something to the meaning of a noun or a pronoun. The adjective वो अक्षर है ਜਿਹੜਾ ਨਾउन ਜਾਂ ਪ੍ਰੋਨਾउन ਦੇ ਵਿੱਚ ਆਪਣਾ ਕੋਈ ਨਵਾਂ ਮਤਲਬ ਐਡ ਕਰਦਾ ਹੈ। ਐਗਜ਼ਾਮਪਲ ਇਜ਼ ਹੈ ਪ੍ਰੀਤੀ ਇਜ਼ ਅ ਪ੍ਰੀਟੀ ਗਰਲ। ਤਾਂ ਪ੍ਰੀਤੀ ਕਿਹੜੀ ਗਰਲ ਹੈ? ਉਹ ਲੜਕੀ ਕਿਹੋ ਜਿਹੀ ਹੈ? ਪ੍ਰੀਟੀ ਹੈ, ਉਹ ਸੋਹਣੀ ਹੈ, ਸੁਸ਼ੀਲ ਹੈ, ਵਧੀਆ ਦਿਖਣ ਵਾਲੀ ਹੈ। ਸੋ ਹੇਅਰ ਪ੍ਰੀਟੀ ਇਜ਼ ਦ ਐਡਜੈਕਟਿਵ ਜਿਹੜਾ ਵਿਸ਼ੇਸ਼ਣ ਨਾउन ਨੂੰ ਯਾਨੀ ਪ੍ਰੀਤੀ ਨੂੰ ਦਰਸਾ ਰਿਹਾ ਹੈ ਕਿ ਉਹ ਕਿਸ ਤਰ੍ਹਾਂ ਦੀ ਲੜਕੀ ਹੈ। ਨੈਕਸਟ ਸੈਂਟੈਂਸ ਇਜ਼ we use woolen clothes in winter। ਤਾਂ ਅਸੀਂ ਸਰਦੀਆਂ ਵਿੱਚ ਕਿਹੜੇ ਕੱਪੜੇ ਵਰਤਦੇ ਆ? ਅਸੀਂ ਉੱਨ ਵਾਲੇ ਕੱਪੜੇ ਵਰਤਦੇ ਆ। So friends, let's start with the types of adjectives. Firstly, it is adjective of quality। ਇਹਨੂੰ ਪੰਜਾਬੀ ਵਿੱਚ ਆਪਾਂ ਕਹਿੰਦੇ ਆ ਗੁਣਵਾਚਕ। ਕਿਸੇ ਵੀ adjective ਦਾ ਦੱਸਿਆ ਜਾ ਰਿਹਾ ਗੁਣਾਂ ਬਾਰੇ। Example is a blue lily। ਤਾਂ ਕਿਹੜੇ ਤਰ੍ਹਾਂ ਦਾ ਲਿਲੀ? ਲਿਲੀ ਇੱਕ ਫੁੱਲ ਹੈ। ਕਿਹੜੇ ਕਲਰ ਦਾ ਲਿਲੀ ਹੈ? ਬਲੂ, ਨੀਲੇ ਰੰਗ ਦਾ ਲਿਲੀ ਹੈ। ਸੋ ਇਹ ਐਡਜੈਕਟਿਵ ਉਹਦੀ ਕੁਆਲਿਟੀ ਦੱਸ ਰਿਹਾ, ਉਹਦੇ ਗੁਣ ਬਾਰੇ ਕਿ ਉਹ ਫੁੱਲ ਕਿਸ ਤਰ੍ਹਾਂ ਦਾ, ਕਿਹੜੇ ਰੰਗ ਦਾ। ਸੈਕੰਡ ਕਮਸ ਇਜ਼ ਅ ਫਾਸਟ ਫਰੈਂਡ। ਅ ਫਾਸਟ ਫਰੈਂਡ ਮਤਲਬ ਬਹੁਤ ਗੂੜਾ। ਕਿਹੜਾ? ਮਿੱਤਰ, ਮੇਰਾ ਬਹੁਤ ਹੀ ਵਧੀਆ, ਬਹੁਤ ਚੰਗਾ ਮਿੱਤਰ ਹੈ। ਤਾਂ ਉਹ ਦੋਸਤ ਉਹਦੀ ਕਿਸਮ ਬਾਰੇ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦਾ ਦੋਸਤ ਹੈ, ਕਿਵੇਂ ਦਾ ਮਿੱਤਰ ਹੈ। ਕਹਿੰਦਾ ਬਹੁਤ ਚੰਗਾ ਮਿੱਤਰ ਹੈ, ਬਹੁਤ ਵਧੀਆ ਗੂੜਾ ਮਿੱਤਰ ਹੈ। ਸੋ ਫਾਸਟ ਇਜ਼ ਐਡਜੈਕਟਿਵ ਆਫ ਕੁਆਲਿਟੀ। ਨੈਕਸਟ ਕਮ ਇਜ਼ ਐਡਜੈਕਟਿਵ ਆਫ ਕੁਆਂਟੀਟੀ। ਇਹਨੂੰ ਪੰਜਾਬੀ ਵਿੱਚ ਆਪਾਂ ਕਹਿੰਦੇ ਹਾਂ ਪਰਿਮਾਣਵਾਚਕ। ਤਾਂ ਕਿਸ ਤਰ੍ਹਾਂ ਦਾ ਪਰਿਮਾਣ? ਸਮ ਸ਼ੂਗਰ। ਤਾਂ ਇਹਦੇ ਵਿੱਚ ਸਮ ਜਿਹੜਾ ਵਰਡ ਹੈ ਇਹ ਕੁਝ ਦਰਸਾ ਰਿਹਾ, ਉਹਦੀ ਕੁਆਂਟੀਟੀ ਕਿੰਨੀ ਮਾਤਰਾ। ਆਪਾਂ ਕਿਹਾ ਥੋੜੀ ਜਿਹੀ ਚੀਨੀ ਮੈਨੂੰ ਚਾਹ ਦੇ ਵਿੱਚ ਪਾ ਦਿਓ, ਥੋੜੀ ਜਿਹੀ ਚੀਨੀ। ਸੋ ਸਮ ਸ਼ੂਗਰ ਜਿਹੜੀ ਕੁਆਂਟੀਟੀ ਦਰਸਾਈ ਜਾ ਰਹੀ ਹੈ। ਨੈਕਸਟ ਇਜ਼ ਸਫੀਸ਼ੀਐਂਟ ਲੇਬਰ। ਤਾਂ ਲੇਬਰ ਮਤਲਬ ਆਪਾਂ ਨੂੰ ਕੰਮੇ ਚਾਹੀਦੇ ਨੇ। ਮੈਂ ਬਿਲਡਿੰਗ ਬਣਾ ਰਿਹਾ, ਕੰਸਟਰਕਸ਼ਨ ਦਾ ਕੰਮ ਕਰਵਾ ਰਿਹਾ। ਸਫੀਸ਼ੀਐਂਟ ਲੇਬਰ, ਮੈਂ ਕਿਹਾ ਵੀ ਮੇਰੇ ਕੋਲ 50 ਬੰਦਾ ਹੈਗਾ ਲੇਬਰ ਦਾ, ਤਾਂ ਇਹ ਬਹੁਤ ਹੈ ਅੱਜ ਲਈ ਕੰਮ ਕਰਵਾਉਣ ਲਈ। ਤਾਂ ਕਹਿੰਦਾ ਸਫੀਸ਼ੀਐਂਟ ਹੈ, ਬਹੁਤ ਹੈ। ਸੋ ਦਿਸ ਇਜ਼ ਐਡਜੈਕਟਿਵ ਆਫ ਕੁਆਂਟੀਟੀ। ਨੈਕਸਟ ਕਮ ਇਜ਼ ਪ੍ਰੋਪਰ ਐਡਜੈਕਟਿਵ। ਇਹਦੇ ਵਿੱਚ ਆਪਾਂ ਕੀ ਕਿਹਾ? ਵਿਅਕਤੀਵਾਚਕ। ਅ ਚਾਈਨੀਜ਼ ਪਿਲਗ੍ਰਿਮ। ਪਿਲਗ੍ਰਿਮ ਉਹ ਬੰਦਾ ਹੁੰਦਾ ਹੈ ਜਿਹੜਾ ਕਿਸੇ ਵੀ ਦੇਸ਼ ਵਿੱਚ ਜਾ ਕੇ ਉੱਥੇ ਦੇ ਧਾਰਮਿਕ ਯਾਤਰਾ ਕਰ ਰਿਹਾ ਹੈ, ਕਿਸੇ ਹੋਰ ਦੇਸ਼ ਵਿੱਚ ਜਾ ਰਿਹਾ ਹੈ, ਉੱਥੇ ਦੇ ਧਾਰਮਿਕ ਸਥਾਨਾਂ ਨੂੰ ਵਿਜ਼ਿਟ ਕਰ ਰਿਹਾ ਹੈ, ਜਾ ਰਿਹਾ ਹੈ। ਸੋ ਹੇਅਰ ਇਟ ਇਜ਼ ਦ ਚਾਈਨੀਜ਼ ਪਿਲਗ੍ਰਿਮਸ। ਮਤਲਬ ਉਹ ਪਿਲਗ੍ਰਿਮ ਜਿਹੜਾ ਚਾਈਨਾ ਤੋਂ ਆਇਆ ਹੋਇਆ ਹੈ, ਚਾਈਨਾ ਦਾ ਰਹਿਣ ਵਾਲਾ ਹੈ। ਸੋ ਵੀ ਆਰ ਸੇਇੰਗ ਚਾਈਨੀਜ਼ ਪਿਲਗ੍ਰਿਮ। ਨੈਕਸਟ ਸੈਂਟੈਂਸ ਇਜ਼ ਦ ਇੰਡੀਅਨ ਸੋਲਜਰਸ। ਤਾਂ ਇਹਦੇ ਵਿੱਚ ਵਰਡ ਕੀ ਹੋਊਗਾ? ਪ੍ਰੋਪਰ ਐਡਜੈਕਟਿਵ ਇੰਡੀਅਨ ਸੋਲਜਰਸ। ਸੋਲਜਰਸ ਯਾਨੀ ਦੇਸ਼ ਦੇ ਸਿਪਾਹੀ, ਆਰਮੀ ਦੇ ਬੰਦੇ। ਤਾਂ ਕਿਹੜੇ ਕੰਟਰੀ ਦੇ? ਇੰਡੀਅਨ ਦੇ, ਭਾਰਤ ਦੇ, ਹਿੰਦੁਸਤਾਨ ਦੇ। ਨੈਕਸਟ ਕਮ ਇਜ਼ ਐਡਜੈਕਟਿਵ ਆਫ ਨੰਬਰ। ਹੁਣ ਇਹਦੇ ਵਿੱਚ ਹੈ ਸੰਖਿਆਵਾਚਕ। ਸੰਖਿਆ ਦੋ ਤਰ੍ਹਾਂ ਦੀ ਹੈ, ਇੱਕ ਡੈਫੀਨਿਟ ਤੇ ਇੱਕ ਇਨਡੈਫੀਨਿਟ। ਡੈਫੀਨਿਟ ਦੇ ਵਿੱਚ ਕੀ ਹੈ? ਆਪਾਂ ਦੱਸ ਰਹੇ ਹਾਂ ਕਿ ਵੀ ਇੰਨੀ ਮਾਤਰਾ ਫਿਕਸਡ ਹੈ, ਨਿਸ਼ਚਿਤ ਹੈ। ਕਿਹੜੀਆਂ? 10 ਗਰਲਸ। ਤਾਂ 10 ਗਰਲਸ ਮਤਲਬ ਜਿੰਨੀਆਂ ਕੁੜੀਆਂ ਦੀ ਮਾਤਰਾ ਫਿਕਸ ਹੈ ਕਿ ਮੇਰੇ ਇੰਸਟੀਚਿਊਟ ਵਿੱਚ ਇੱਥੇ ਅੱਜ 10 ਕੁੜੀਆਂ ਕਲਾਸ ਵਿੱਚ ਬੈਠੀਆਂ ਹਨ। ਨੈਕਸਟ ਇਜ਼ ਆਲ ਟॉयਜ਼। ਹੁਣ ਇਹਦੇ ਵਿੱਚ ਸੈਕੰਡ ਟਾਈਪ ਹੈ ਇਨਡੈਫੀਨਿਟ। ਇਨਡੈਫੀਨਿਟ ਦਾ ਮਤਲਬ ਅਨਿਸ਼ਚਿਤ, ਮੈਂ ਕੋਈ ਵੀ ਨੰਬਰ ਫਿਕਸ ਨਹੀਂ ਕੀਤਾ। ਆਲ ਟॉयਜ਼ ਕਿ ਮੇਰੇ ਬੇਟੇ ਦੇ ਕੋਲ ਜਿੰਨੇ ਵੀ ਟॉयਜ਼ ਹੈ ਮੈਂ ਕਿਹਾ ਸਾਰੇ ਇਕੱਠੇ ਕਰਕੇ ਇੱਧਰ ਲਿਆ। ਆਲ ਟॉयਜ਼ ਮਤਲਬ ਸਾਰੇ। ਐਡਜੈਕਟਿਵ ਆਫ ਨੰਬਰ। ਸੋ ਦ ਨੈਕਸਟ ਟਾਈਪ ਆਫ ਐਡਜੈਕਟਿਵ ਇਜ਼ ਡੈਮੋਨਸਟ੍ਰੇਟਿਵ ਐਡਜੈਕਟਿਵ। ਇਹਨੂੰ ਪੰਜਾਬੀ ਵਿੱਚ ਆਪਾਂ ਕਹਿੰਦੇ ਹਾਂ ਸੰਕੇਤਵਾਚਕ, ਜਿਹੜਾ ਕਿਸੇ ਚੀਜ਼ ਵੱਲ ਸੰਕੇਤ ਦੇ। This girl is pretty। ਤਾਂ ਹੁਣ ਆਪਾਂ ਗੱਲ ਕਰ ਰਹੇ ਹਾਂ this girl ਵੀ ਆਹ ਕੁੜੀ, ਜਿਹੜੀ ਆਹ ਕੁੜੀ ਹੈ ਇਹ ਬਹੁਤ ਸੋਹਣੀ ਹੈ। She is very pretty। These cows are white। These ਕਿਹੜੀਆਂ ਗਾਵਾਂ? ਆਹ ਸਾਰੀਆਂ ਗਾਵਾਂ ਜਿਹੜੀਆਂ ਇੱਥੇ ਖੜੀਆਂ ਨੇ these cows are white। ਇਹਨਾਂ ਦਾ ਰੰਗ ਚਿੱਟਾ ਹੈ। ਕਿਹੜੀਆਂ ਗਾਵਾਂ ਦਾ? ਇਹਨਾਂ ਦਾ। These ਜਿਹੜੀਆਂ ਆਹ ਸਾਰੀਆਂ ਖੜੀਆਂ। ਸੋ ਡੈਮੋਨਸਟ੍ਰੇਟਿਵ ਐਡਜੈਕਟਿਵ ਡੈਮੋਨਸਟ੍ਰੇਟ ਕਰਦਾ, ਦਰਸਾਉਂਦਾ ਹੈ, ਸੰਕੇਤ ਦਿੰਦਾ ਹੈ ਕਿ ਆਹ cows, ਆਹ ਗਾਵਾਂ। ਨੈਕਸਟ ਟਾਈਪ ਇਜ਼ ਡਿਸਟ੍ਰੀਬਿਊਟਿਵ ਐਡਜੈਕਟਿਵ। ਇਹਦੇ ਵਿੱਚ ਕੀ ਹੈ? ਪੰਜਾਬੀ ਵਿੱਚ ਕਹਿੰਦੇ ਆਪਾਂ ਵਿਭਾਗ ਸੂਚਕ। ਤਾਂ ਐਗਜ਼ਾਮਪਲ ਆਫ ਦਿਸ ਇਜ਼ ਈਦਰ ਬॉय ਵਿਲ ਸੋਲਵ ਦਿਸ ਸਮ। ਤਾਂ ਇਹਦੇ ਵਿੱਚ ਡੈਮੋਨਸਟ੍ਰੇਟਿਵ ਤੋਂ ਬਾਅਦ ਡਿਸਟ੍ਰੀਬਿਊਟਿਵ ਕੀ ਹੈ? ਡਿਸਟ੍ਰੀਬਿਊਸ਼ਨ ਕਰ ਰਿਹਾ। ਵਿਭਾਗ ਸੂਚਕ, ਵਿਭਾਗ। ਈਦਰ ਬॉय ਮਤਲਬ ਇਹਨਾਂ ਚੋਂ ਕੋਈ ਵੀ, ਜੇ ਮੇਰੇ ਕੋਲ ਦੋ ਮੁੰਡੇ ਆ ਮੈਂ ਕਿਹਾ ਈਦਰ ਬॉय, ਇਹਨਾਂ ਚੋਂ ਕੋਈ ਵੀ ਵਿਲ ਸੋਲਵ ਦਿਸ ਸਮ, ਉਹ ਇਸ ਸਮ ਨੂੰ ਸੋਲਵ ਕਰਨ ਦੀ ਸਮਰੱਥਾ ਰੱਖਦਾ ਹੈ।
Next is every girl was happy. ਤਾਂ ਬਰਥਡੇ ਪਾਰਟੀ ਚੱਲ ਰਹੀ ਹੈ ਤਾਂ ਸਾਰੀਆਂ ਕੁੜੀਆਂ ਜਿਹੜੀਆਂ ਆਈਆਂ ਸੀਗੀਆਂ ਉਹਨਾਂ ਨੂੰ ਗਿਫਟਸ ਮਿਲੇ ਤਾਂ all are very happy. Every girl ਤਾਂ ਹਰ ਇੱਕ ਲੜਕੀ ਬਹੁਤ ਖੁਸ਼ ਸੀ ਤਾਂ ਇਹ ਡਿਸਟ੍ਰੀਬਿਊਟਿਵ ਐਡਜੈਕਟਿਵ ਸੀ. ਨੈਕਸਟ ਟਾਈਪ ਇਜ਼ ਇੰਟਰੋਗੇਟਿਵ ਐਡਜੈਕਟਿਵ ਜਿਹਨੂੰ ਪੰਜਾਬੀ ਵਿੱਚ ਆਪਾਂ ਕਹਿੰਦੇ ਆ ਪ੍ਰਸ਼ਨਵਾਚਕ. ਤਾਂ ਇਹਦੇ ਵਿੱਚ ਐਗਜ਼ਾਮਪਲਸ ਕੀ ਹੈ what color is your shirt ਤਾਂ ਇਹਦੇ ਵਿੱਚ ਆਪਾਂ what ਦੀ ਗੱਲ ਕਰਾਂਗੇ. what color ਕਿਹੜੇ ਰੰਗ ਦੀ ਕਮੀਜ਼ ਤੁਸੀਂ ਪਹਿਨੀ ਹੋਈ ਹੈ. what color ਇਹ ਦਰਸਾ ਰਿਹਾ ਹੈ ਪ੍ਰਸ਼ਨ. ਪਿੱਛੇ ਇਹਦੇ ਵਿੱਚ ਕੁਐਸਚਨ ਮਾਰਕ ਲੱਗੇਗਾ. ਇੰਟਰੋਗੇਸ਼ਨ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਹੈ ਪ੍ਰਸ਼ਨਵਾਚਕ. ਪ੍ਰਸ਼ਨ ਦੇ ਵਿੱਚ ਕੁਐਸਚਨ ਪੁੱਛਿਆ ਜਾ ਰਿਹਾ ਹੈ ਕਿਹੜਾ ਰੰਗ. whose purse is that ਤਾਂ ਇਹ whose ਵਰਡ ਆ ਗਿਆ. whose ਯਾਨੀ ਕਿਸ ਦਾ ਕਿਹਦਾ. ਇਹ ਜਿਹੜਾ ਪਰਸ ਹੈ ਕਿਹਦਾ ਹੈਗਾ ਕਿਹਨੂੰ ਬਿਲੋਂਗ ਕਰਦਾ. ਨੈਕਸਟ ਟਾਈਪ ਇਜ਼ ਪੋਜੈਸਿਵ ਐਡਜੈਕਟਿਵ. ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਸੰਬੰਧਵਾਚਕ ਦੀ. My uncle is working today ਤਾਂ my uncle ਮੇਰੇ ਅੰਕਲ ਅੱਜ ਕੰਮ ਕਰ ਰਹੇ ਨੇ ਆਫਿਸ ਗਏ ਨੇ ਹਸਪੀਟਲ ਗਏ ਨੇ he is a doctor right. her husband has a very nice nature. her ਉਹਦਾ ਜਿਹੜੀ ਉਹ ਲੜਕੀ ਹੈ ਉਹਦੇ ਜਿਹੜੇ ਹਸਬੰਡ ਨੇ ਉਹਨਾਂ ਦੀ ਨੇਚਰ ਬਹੁਤ ਅੱਛੀ ਹੈ right. ਤਾਂ ਇਹ ਹੈਗਾ possessive adjective ਜਿਹੜਾ ਸੰਬੰਧ ਨੂੰ ਦਰਸਾਉਂਦਾ ਹੈ. So these are all the types of adjectives which we have covered in detail. So thanks for watching our videos. Please do like, subscribe and share our Facebook page and on YouTube channel please. Thanks.